खत्म करी ਕਿੰਨੀ ਉਮਰ ਇਹਦੀ ਇਹਦੀ ਹੈਗੀ ਹੈ 12 ਫਰਵਰੀ ਵਾਲੇ ਦਿਨ ਹੀ ਹੋਇਆ ਹੈ ਉਹ 12 ਫਰਵਰੀ ਵਾਲੇ ਦਿਨ ਅੱਛਾ ਰਬੀ ਲਵਲ ਦਿਨ ਦਾ ਹੋਇਆ ਅੱਛਾ ਠੀਕ ਹੋ ਗਿਆ ਨਾ ਉਹ ਕੋਈ ਹੋਈ ਕਿ 2-2.5 ਮਹੀਨੇ 2-2.5 ਮਹੀਨੇ ਉਲਟੀਆਂ ਕਰਦਾ ਨਹੀਂ ਉਲਟੀਆਂ ਨਹੀਂ ਕਰਾਉਂਦੇ ਉਲਟੀਆਂ ਵਗੈਰਾ ਨਹੀਂ ਕਰਦਾ ਨਾ ਹੈ ਨਹੀਂ ਅੱਛਾ ਖਾਣਾ ਨਹੀਂ ਖਾਣਾ ਨਹੀਂ ਅੱਛਾ ਰਾਤੀ ਨੇ ਥੋੜੀ ਗੋਸ਼ਤ ਵਾਲੀ ਖਾਧੀ ਹੈ ਉਹ ਰੋਟੀ ਚੋਪੜ ਕੇ ਥੋੜੀ ਕੁ ਤੇ ਸਵੇਰ ਟਾਈਮ ਉਹਨੂੰ ਇਹ ਸਾਨੂੰ ਸੁਸਵਾ ਦੇ ਹੋਣ ਬੋਡੀਆਂ ਬਾਂਦੇ ਦੋ ਉਹ ਤੇ ਖਾਧੀ ਨਹੀਂ ਅੱਗੇ ਤਾਂ ਭੈਣ ਖਾਂਦੇ ਹੀ ਸਹੀ ਚਲੋ ਦੇਖਦੇ ਇਹਨੂੰ ਕੀ ਕਰਨਾ ਪਹਿਲੇ ਤੇਰਾ ਬੁਖਾਰ ਚੈੱਕ ਕਰ ਦੇਣਾ ਆ ਲੋ ਲਾਓ ਵੱਢਦਾ ਨਹੀਂ ਆ ਇਹਦੇ ਪਿੱਛੇ ਲਾਓ ਕਿੰਨਾ ਇਹਨਾਂ ਤੋਂ ਬਹੁਤ ਪਲਵ ਜਾਂ ਜਾਵੇ ਅੰਦਰ ਬਾ ਥਰਮਾਮੀਟਰ ਦਾ ਬਸ ਠੀਕ ਹੋ ਗਿਆ ਕਿ YouTube ਚੈਨਲ ਤੇ ਆਪਣਾ ਬੜਾ ਜ਼ਬਰਦਸਤ ਇਹਦੇ ਦੇ ਵਿਊਜ਼ ਆਣੇ ਨੇ ਮਿਲੀਅਨ ਦੇ ਵਿੱਚ ਆਪਣੀ ਵਾਇਰਲ ਹੈ ਤੇ YouTube ਚੈਨਲ ਆਪਣਾ BVM ਪੈਟ ਸੈਂਟਰ ਹੈ ਨਾ ਜਿਹੜਾ ਵਾਇਰਲ ਆ ਜਿਹੜਾ BVM ਪੈਟ ਸੈਂਟਰ ਠੀਕ ਹੈ ਅਸਾਂ ਨੂੰ ਦੇ ਹੋਏ ਜੀ ਹੋ ਗਿਆ ਕੀ YouTube ਤੇ ਅਸੀਂ ਵੀ ਜ਼ਿਆਦਾ ਆਹੋ ਕਰ ਦਈਏ ਉਧਰ ਹਾਂ ਅਸਲ ਵੈਰੀ ਗੁੱਡ ਹੋ ਗਿਆ ਖੋਲੋ ਇਹਨੂੰ YouTube ਚੈਨਲ ਆਪਾਂ ਖੋਲ ਗਿਆ ਆਪਣਾ ਟੈਕ ਜਾਏਗਾ ਕੋਈ ਨਹੀਂ ਮੇਰਾ ਹੈ ਉਹ ਦੇਖਿਆ ਜੇ ਮੇਰਾ ਹੈ ਦੇਖੀ ਵਿੱਚ ਨਾ ਵੈਰੀ ਗੁੱਡ ਹੋ ਗਿਆ ਯਾਰ ਖੋਲੋ YouTube ਖੋਲੋ YouTube ਆਪਣਾ ਬੜਾ ਜ਼ਬਰਦਸਤ ਚੈਨਲ ਹੈ YouTube ਦਾ ਨਹੀਂ ਉਹਦਾ ਪੈਸੇ ਰਹਿੰਦੇ ਆ ਨਹੀਂ ਤੁਸੀਂ ਵੀ YouTube ਚੈਨਲ ਬਣਾਇਆ ਨਹੀਂ ਚੈਨਲ ਨਹੀਂ ਆ ਕੇ ਕੁੱਤੇ ਹੋ ਗਏ ਮੁਰਗੀਆਂ ਹੋ ਗਈ ਇਹ ਪਾਣੇ ਵੀਡੀਓ ਬੰਦੇ ਵੀ ਆ ਵੇਖਦੇ ਵੀ ਰਹਿੰਦੇ ਆ ਅੱਛਾ। 500 600 ਤੂੰ ਵਿਊਜ਼ ਤੇਰੇ BVM BVM किधर गया BVM पैट सेंटर वेरी गुड आ गया BVM पैट सेंटर बना वीडियो इधर पिछले बना स्नैप किया ये अपना देख के समझ ना तेरा चैनल स्पीड ही है नहीं दी आ वा अपना चैनल BVM पैट सेंटर ठीक है ये वीडियो ਨੂੰ ਵੇਖਣਾ ਵੀ ਹੈ ਆਪਾਂ ਲਾਈਕ ਵੀ ਕਰਨਾ ਸ਼ੇਅਰ ਕਰੀ ਦੇਣੇ ਆ ਕਿਤੇ ਸੋਹਣੇ ਜਾਨਵਰ ਨੂੰ ਵੇਖ ਕੇ ਹਾਂਜੀ ਚਲੋ ਬਾਹਰ ਕੱਢੋ ਥਰਮਾਮੀਟਰ ਆ ਫੜੋ ਯਾਰ ਆ ਹੁਣ ਸਾਰੇ ਵੇਖੋ ਚੈਨਲ ਮੇਰਾ ਆ ਇਹਨੂੰ ਠੰਡ ਲੱਗੀ ਹੋਈ ਏ सर्दी लगी है ठीक है आ इन लगाने ठीक है उल्टी वगैरह नहीं वगैरह कुछ भी नहीं करता